हाँ जी, सबनों सत श्री अकाल। पंजाबी व्याकरण ਦੀ ਅਲੱਗ-ਅਲੱਗ ਟੌਪਿਕਸ ਦੇ ਨਾਲ ਰਿਲੇਟਡ ਵੀਡੀਓਜ਼ ਦੀ ਲੜੀ ਦੇ ਵਿੱਚ ਅੱਜ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਵਾਗਤ ਕਰਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਅਰਥਬੋਧ ਦੇ ਅਧੀਨ ਤੀਸਰੇ ਪ੍ਰਕਾਰ ਦੇ ਸ਼ਬਦ ਵਿਰੋਧਾਰਥਕ ਸ਼ਬਦ ਤੇ ਚੌਥੇ ਪ੍ਰਕਾਰ ਦੇ ਸ਼ਬਦ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਬਾਰੇ ਵਿਚਾਰ ਚਰਚਾ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੋਵੇਂ ਪ੍ਰਕਾਰ ਦੇ ਸ਼ਬਦਾਂ ਬਾਰੇ ਉਹਨਾਂ ਦੀਆਂ ਉਦਾਹਰਨਾਂ ਸਹਿਤ ਤੇ ਨਾਲ ਹੀ ਉਹਨਾਂ ਦੇ ਵਿੱਚੋਂ MCQs ਕਿਸ ਤਰੀਕੇ ਦੇ ਪੁੱਛੇ ਜਾ ਸਕਦੇ ਹੈ ਤੇ ਨਾਲ ਹੀ ਕਿਸ ਤਰੀਕੇ ਦਾ ਖਿਆਲ ਤੁਸੀਂ ਵਿਰੋਧਾਰਥਕ ਸ਼ਬਦ ਜਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਬਦਲਣ ਲੱਗੇ ਜਾਂ ਪ੍ਰੀਖਿਆ ਦੇ ਵਿੱਚ ਪ੍ਰਸ਼ਨ ਹੱਲ ਕਰਨ ਲੱਗੇ ਤੁਸੀਂ ਰੱਖਣਾ ਹੈ। ਤਾਂ ਸ਼ੁਰੂ ਕਰਦੇ ਹਾਂ ਪਹਿਲਾਂ ਵਿਰੋਧਾਰਥਕ ਸ਼ਬਦਾਂ ਦੇ ਨਾਲ। ਸਭ ਤੋਂ ਸੌਖਾ ਹੀ ਹੈ ਕਿ ਜਿਹੜੇ ਕਿਸੇ ਸ਼ਬਦ ਦਾ ਵਿਰੋਧੀ ਭਾਵ ਜਾਂ ਅਰਥ ਪ੍ਰਗਟ ਕਰੇ ਉਹਨਾਂ ਨੂੰ ਵਿਰੋਧਾਰਥਕ ਸ਼ਬਦ ਕਿਹਾ ਜਾਂਦਾ ਹੈ। ਰੋਜ਼ਾਨਾ ਰੋਜ਼ਮर्रा ਦੀ ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਸਾਰੇ ਸ਼ਬਦ ਹੈ ਜਿਹੜੇ ਇਹ ਇਸਤੇਮਾਲ ਕਰਦੇ ਹਾਂ ਜਦੋਂ ਕਿਸੇ ਦੀ ਤੁਲਨਾ ਕਰਨੀ ਹੋਵੇ, ਕਿਸੇ ਦਾ ਘਰ ਉੱਚਾ ਹੈ ਜਾਂ ਕਿਸੇ ਦਾ ਘਰ ਨੀਵਾਂ ਹੈ ਜਾਂ ਉਹਨਾਂ ਦਾ ਘਰ ਉਚਾਣ ਦੇ ਵਿੱਚ ਹੈ, ਨਿਵਾਣ ਦੇ ਵਿੱਚ ਹੈ। ਤੁਸੀਂ ਬਹੁਤ ਖਿਆਲ ਰੱਖਣਾ ਹੈ ਜਦੋਂ ਤੁਹਾਨੂੰ ਕੋਈ MCQ ਪੁੱਛਿਆ ਜਾਵੇਗਾ ਕਿ ਉੱਚਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ ਤਾਂ ਉੱਥੇ ਨੀਵਾਂ ਵੀ ਲਿਖਿਆ ਆ ਸਕਦਾ ਹੈ ਤੇ ਤੁਹਾਨੂੰ ਉਲਝਾਉਣ ਦੇ ਲਈ ਨਿਵਾਣ ਵੀ ਲਿਖਿਆ ਆ ਸਕਦਾ ਹੈ। ਤੁਸੀਂ ਖਿਆਲ ਕੀ ਰੱਖਣਾ ਹੈ ਕਿ ਜੋ ਮੂਲ ਸ਼ਬਦ ਹੈ ਜਿਸ ਦਾ ਤੁਸੀਂ ਵਿਰੋਧੀ ਸ਼ਬਦ ਚੁਣਨਾ ਹੈ ਉਹ ਕਿਸ ਰੂਪ ਦੇ ਵਿੱਚ ਹੈ, ਭਾਵ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਹੈ ਜਾਂ ਫਿਰ ਭਾਵਵਾਚਕ ਨਾਮ ਦੇ ਰੂਪ ਦੇ ਵਿੱਚ ਹੈ। ਉਚਾਣ ਜਾਂ ਨਿਵਾਣ ਤੋਂ ਤੁਸੀਂ ਅੰਦਾਜ਼ਾ ਲਗਾਉਣਾ ਹੈ ਕਿ ਇਹ ਕਿਸ ਪ੍ਰਕਾਰ ਦਾ ਰੂਪ ਹੈ ਸ਼ਬਦ ਦਾ। ਤਾਂ ਉੱਚੇ ਦਾ ਜੋ ਵਿਰੋਧੀ ਸ਼ਬਦ ਆਏਗਾ ਉਹ ਨੀਵਾਂ ਤੇ ਉਚਾਣ ਦਾ ਵਿਰੋਧੀ ਸ਼ਬਦ ਆਏਗਾ ਨਿਵਾਣ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਜਿਹੜੇ ਵਿਰੋਧੀ ਸ਼ਬਦ ਹੈ ਆਪਾਂ ਰੋਜ਼ ਜ਼ਿੰਦਗੀ ਦੇ ਵਿੱਚ ਵਰਤਦੇ ਹਾਂ, ਇਹ ਤੁਸੀਂ ਯਾਦ ਰੱਖਣੇ ਬਹੁਤ ਸੌਖੇ ਵੀ ਹੁੰਦੇ ਆ। ਜੇਕਰ ਕੋਈ ਔਖਾ ਆਏਗਾ ਤਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਆਪਾਂ ਵਰਤਦੇ ਹਾਂ ਏਕਤਾ ਦਾ ਵਿਰੋਧੀ ਸ਼ਬਦ ਆਏਗਾ ਕਿ ਫੁੱਟ ਪੈ ਗਈ। ਸਸਤਾ ਬਿਲਕੁਲ ਸੌਖਾ ਹੈ ਕਿ ਇਹ ਚੀਜ਼ ਮਹਿੰਗੀ ਹੈ। ਕੱਚੇ ਦਾ ਪੱਕਾ, ਕਠੋਰ ਦਾ ਨਰਮ ਜਾਂ ਕੋਮਲ। ਇਸ ਤੋਂ ਇਲਾਵਾ ਦੋ ਪ੍ਰਕਾਰ ਦੇ ਸ਼ਬਦ ਇੱਕੋ ਜਿਹੇ ਜਿਵੇਂ ਸੱਜਰ ਜਾਂ ਸੱਜਰਾ। ਸੱਜਰ ਦਾ ਵਿਰੋਧੀ ਸ਼ਬਦ ਆਏਗਾ ਤੋਕੜ। ਸੱਜਰ ਉਹਨਾਂ ਗਾਵਾਂ ਜਾਂ ਮੱਝਾਂ ਲਈ ਵਰਤੇ ਜਾਂਦੇ ਆ ਜਿਹੜੀਆਂ ਤਾਜ਼ੇ ਸੂਏ ਦੇ ਵਿੱਚ ਹੋਣ ਤੇ ਤੋਕੜ ਉਹਨਾਂ ਗਾਵਾਂ ਜਾਂ ਮੱਝਾਂ ਲਈ ਵਰਤੇ ਜਾਂਦੇ ਜਿਹੜੀਆਂ ਦੁੱਧ ਤੋਂ ਬਹੁਤ ਸਮਾਂ ਪਹਿਲਾਂ ਹਟ ਚੁੱਕੀਆਂ ਹੋਣ। ਤੇ ਸੱਜਰਾ ਹੋਏਗਾ ਤਾਜ਼ੇ ਦੇ ਲਈ ਤੇ ਇਸ ਦਾ ਵਿਰੋਧੀ ਸ਼ਬਦ ਤੁਸੀਂ ਚੁਣੋਗੇ ਬੇਹਾ। ਇਸ ਤਰੀਕੇ ਦੇ ਨਾਲ ਬਹੁਤ ਸਾਰੇ ਵਿਰੋਧੀ ਸ਼ਬਦ ਹੈ ਜਿਹੜੇ ਇਹ ਤੁਸੀਂ ਯਾਦ ਕਰਨੇ ਆ, ਆਪਣੇ ਦਿਮਾਗ ਦੇ ਵਿੱਚ ਰੱਖਣੇ ਆ ਕਿ ਕਿਹੜੇ ਸ਼ਬਦ ਦੇ ਲਈ ਕਿਹੜਾ ਵਿਰੋਧੀ ਸ਼ਬਦ ਉਹਦਾ ਸਹੀ ਜਾਂ ਢੁਕਵਾਂ ਹੈ। ਜਿਵੇਂ ਲੋੜਵੰਦ ਦਾ ਬੇਲੋੜਾ ਕਿ ਉਸਨੂੰ ਕੋਈ ਲੋੜ ਨਹੀਂ ਹੈ। ਵੱਖਰਾ ਹੈ, ਵੱਖਰੇ ਦਾ ਸਾਂਝਾ। ਵਧੀਆ, ਘਟੀਆ। ਵਰ ਦੇਣਾ ਕਿਸੇ ਨੂੰ ਜਾਂ ਸ਼ਰਾਪ ਦੇਣਾ। ਕੋਈ ਚੀਜ਼ ਵਿਗਾੜਨਾ ਜਾਂ ਸਵਾਰਨਾ। ਸ਼ਾਂਤੀ ਦਾ ਸ਼ਾਂਤੀ। ਸ਼ਰਮੀਲਾ ਬੇਸ਼ਰਮ। ਸ਼ਰਾਬੀ ਸੋਫੀ। ਤੇ ਹੁਣ ਆਪਾਂ ਗੱਲ ਕਰਦੇ ਹਾਂ MCQs ਕਿਸ ਤਰੀਕੇ ਦੇ ਪੁੱਛੇ ਜਾ ਸਕਦੇ ਆ ਵਿਰੋਧਾਰਥਕ ਸ਼ਬਦਾਂ ਦੇ ਵਿੱਚੋਂ। ਜਿਵੇਂ ਕਿਸੇ ਦਾ ਵੀ ਪੁੱਛਿਆ ਜਾ ਸਕਦਾ ਹੈ ਕਿ ਨਵੀਨ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਤਾਂ ਇਸ ਦੇ ਲਈ ਤੁਹਾਨੂੰ ਅਲੱਗ-ਅਲੱਗ ਜੋ ਆਪਸ਼ਨਸ ਹੈ ਦਿੱਤੀਆਂ ਜਾ ਸਕਦੀਆਂ ਜਿਵੇਂ ਵਧੀਆ, ਦੂਸਰਾ ਹੈ ਨਵਾਂ, ਪੁਰਾਤਨ ਜਾਂ ਮੰਦਾ। ਤਾਂ ਤੁਸੀਂ ਵਿਰੋਧੀ ਸ਼ਬਦ ਚੁਣਨਾ ਹੈ। ਇਸ ਕਰਕੇ ਨਵੀਨ ਦਾ ਵਿਰੋਧੀ ਸ਼ਬਦ ਆਏਗਾ ਪੁਰਾਤਨ ਕਿਉਂਕਿ ਉਹ ਚੀਜ਼ ਨਵੀਂ ਹੈ ਤੇ ਉਹ ਪੁਰਾਤਨ। ਇਸ ਤੋਂ ਬਾਅਦ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਕਿਹੜਾ ਸ਼ਬਦ ਆਪਣਾ ਸ਼ਬਦ ਦਾ ਵਿਰੋਧੀ ਨਹੀਂ ਹੈ, ਭਾਵ ਇਸ ਤਰੀਕੇ ਦਾ ਸ਼ਬਦ ਪੁੱਛਿਆ ਜਾ ਸਕਦਾ, ਇਸ ਤਰੀਕੇ ਦਾ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕੋਈ ਸ਼ਬਦ ਦੇ ਕੇ ਕਿ 4 ਤੁਹਾਨੂੰ ਆਪਸ਼ਨ ਦਿੱਤੀਆਂ ਹੁਣ ਉਹਦੇ ਵਿੱਚੋਂ ਤੁਸੀਂ ਉਹ ਸ਼ਬਦ ਚੁਣਨਾ ਹੈ ਜਿਹੜਾ ਵਿਰੋਧੀ ਸ਼ਬਦ ਨਹੀਂ ਹੈ। ਭਾਵ 3 ਇੱਕੋ ਜਿਹੇ ਸਹੀ ਸ਼ਬਦ ਦਿੱਤੇ ਹੋਣਗੇ ਜਿਹੜੇ ਕਿਸੇ ਸ਼ਬਦ ਦੇ ਵਿਰੋਧੀ ਹੋਣਗੇ। ਇੱਕ ਉਹਨਾਂ ਦੇ ਵਿੱਚ ਹੋਏਗਾ ਜਿਹੜਾ ਉਸਦਾ ਵਿਰੋਧੀ ਸ਼ਬਦ ਨਹੀਂ ਹੋਏਗਾ। ਜਿਵੇਂ ਉਦਾਹਰਨ ਦੇ ਵਿੱਚ ਹੈ ਕਿ ਕਿਹੜਾ ਸ਼ਬਦ ਆਪਣਾ ਸ਼ਬਦ ਦਾ ਵਿਰੋਧੀ ਨਹੀਂ ਹੈ। ਜਿਵੇਂ ਮੇਰਾ, ਬੇਗਾਨਾ, ਪਰਾਇਆ, ਦੂਜਾ। ਤਾਂ ਜਿਵੇਂ ਬੇਗਾਨਾ, ਪਰਾਇਆ ਤੇ ਦੂਜਾ ਇਹ ਆਪਣੇ ਸ਼ਬਦ ਦੇ ਵਿਰੋਧੀ ਨੇ ਪਰ ਮੇਰਾ ਹੈ ਜਿਹੜਾ ਉਹ ਇਹਦਾ ਸਮਾਨਾਰਥਕ ਸ਼ਬਦ ਹੈ। ਇਸ ਲਈ ਤੁਸੀਂ ਮੇਰਾ ਤੇ ਟਿਕ ਕਰੋਗੇ ਜਾਂ ਮੇਰਾ ਨੂੰ ਸਿਲੈਕਟ ਕਰੋਗੇ। ਇਸ ਤੋਂ ਬਾਅਦ ਕੁੜੱਤਨ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਨਮਕੀਨ, ਮਿਠਾਸ, ਮਿੱਠਾ ਜਾਂ ਕੌੜਾ। ਹੁਣ ਤੁਸੀਂ ਧਿਆਨ ਨਾਲ ਦੇਖਣਾ ਕੁੜੱਤਨ ਸ਼ਬਦ ਹੈ ਜਿਹੜਾ ਉਹ ਭਾਵਵਾਚਕ ਰੂਪ ਦੇ ਵਿੱਚ ਇੱਥੇ ਪੁੱਛਿਆ ਗਿਆ ਹੈ। ਤਾਂ ਇਸ ਕਰਕੇ ਜਿਵੇਂ ਮਿਠਾਸ ਤੇ ਮਿੱਠਾ ਦੋ ਇੱਕੋ ਜਿਹੀਆਂ ਆਪਸ਼ਨ ਤੁਹਾਨੂੰ ਦਿੱਤੀਆਂ ਗਈਆਂ ਹੋਣਗੀਆਂ ਜਾਂ ਇਸ ਤਰੀਕੇ ਦੇ ਨਾਲ ਉਲਝਾਉਣ ਵਾਸਤੇ ਤੁਹਾਨੂੰ ਦਿੱਤੀਆਂ ਜਾ ਸਕਦੀਆਂ ਨੇ। ਤਾਂ ਤੁਸੀਂ ਦੇਖਣਾ ਹੈ ਕਿ ਮਿੱਠਾ ਵਿਸ਼ੇਸ਼ਣ ਦੱਸ ਰਿਹਾ ਹੈ
ਤੇ ਜੇਕਰ ਇੱਥੇ ਕੌੜਾ ਹੁੰਦਾ ਤਾਂ ਤੁਸੀਂ ਉਹਦਾ ਮਿੱਠਾ ਸ਼ਬਦ ਚੁਣਦੇ, ਜੇਕਰ ਕੁੜੱਤਣ ਪੁੱਛਿਆ ਗਿਆ ਤਾਂ ਤੁਸੀਂ ਮਿਠਾਸ ਦੇ ਉੱਪਰ ਹੈ ਜਿਹੜਾ ਉਹ ਆਪਣਾ ਉੱਤਰ ਲਿਖੋਗੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਿਹੜੇ ਹੁੰਦੇ ਨੇ ਕਿ ਜਿਨ੍ਹਾਂ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਜਾਂ ਪੂਰੇ ਵਾਕ ਵਿੱਚ ਸਪਸ਼ਟ ਹੁੰਦਾ ਹੈ। ਭਾਵ ਇੱਕ ਸ਼ਬਦ ਹੋਊਗਾ ਪਰੰਤੂ ਜਦੋਂ ਉਹਨਾਂ ਦਾ ਅਰਥ ਆਪਾਂ ਸਪਸ਼ਟ ਕਰਨਾ ਹੋਵੇ ਤਾਂ ਉਸ ਦੇ ਲਈ ਪੂਰਾ ਵਾਕ ਆਊਗਾ ਜਾਂ ਬਹੁਤ ਸਾਰੇ ਸ਼ਬਦ ਹੋਣਗੇ। ਜਦੋਂ ਆਪਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਇਸਤੇਮਾਲ ਕਰਦੇ ਹਾਂ ਤਾਂ ਉੱਥੇ ਆਪਾਂ ਸਮੇਂ ਦੀ ਸੰਖੇਪਤਾ ਨੂੰ ਦੇਖਦੇ ਹਾਂ, ਸਮੇਂ ਨੂੰ ਬਚਾਉਣ ਵਾਸਤੇ ਸੋਚਦੇ ਹਾਂ। ਇਸ ਦੇ ਲਈ ਉਹ ਜਦੋਂ ਆਪਾਂ ਇੱਕ ਸ਼ਬਦ ਬੋਲਾਂਗੇ ਤਾਂ ਉਸ ਦੇ ਨਾਲ ਵੀ ਉਹ ਸ਼ਬਦ ਹੈ ਜਿਹੜਾ ਆਪਣੇ ਸਮਝ ਆ ਜਾਵੇਗਾ। ਜਿਵੇਂ ਉਦਾਹਰਨ ਦਿੱਤੀ, ਉਹ ਕੋਈ ਗੱਲ ਯਾਦ ਨਹੀਂ ਰੱਖਦਾ, ਇਹ ਪੂਰਾ ਵਾਕ ਬਣ ਗਿਆ, ਬਹੁਤ ਸਾਰੇ ਸ਼ਬਦ ਬਣ ਗਏ, ਪਰੰਤੂ ਆਪਾਂ ਨੂੰ ਪਤਾ ਹੈ ਕਿ ਜਿਹੜਾ ਕੋਈ ਗੱਲ ਯਾਦ ਨਹੀਂ ਰੱਖਦਾ ਉਸ ਦੇ ਲਈ ਆਪਾਂ ਕੀ ਸ਼ਬਦ ਵਰਤਦੇ ਹਾਂ ਕਿ ਉਹ ਭੁਲੱਕੜ ਹੈ। ਇਸੇ ਤਰੀਕੇ ਦੇ ਨਾਲ ਹੀ ਬਹੁਤ ਸਾਰੀਆਂ ਉਦਾਹਰਨਾਂ ਤੁਹਾਨੂੰ ਦਿੱਤੀਆਂ ਗਈਆਂ ਨੇ। ਇਹ ਵੀ ਤੁਸੀਂ ਯਾਦ ਰੱਖਣੇ ਆ ਕਿ ਕਿਹੜੇ ਬਹੁਤੇ ਸ਼ਬਦਾਂ ਦੀ ਥਾਂ ਦੇ ਲਈ ਤੁਸੀਂ ਇੱਕ ਸ਼ਬਦ ਢੁਕਵਾਂ ਹੈ ਜਿਹੜਾ ਉਹ ਵਰਤ ਸਕਦੇ ਹੋ। ਜਿਵੇਂ ਉਹ ਥਾਂ ਜੋ ਸਭ ਦੀ ਸਾਂਝੀ ਹੋਵੇ ਉਸ ਨੂੰ ਸ਼ਾਮਲਾਟ ਦੀ ਜ਼ਮੀਨ ਹੈ ਜਿਹੜੀ ਕਿਹਾ ਜਾਂਦਾ ਹੈ। ਉਹ ਪੁਸਤਕ ਜਿਸ ਵਿੱਚ ਲਿਖਾਰੀ ਵੱਲੋਂ ਆਪਣੀ ਜੀਵਨੀ ਲਿਖੀ ਗਈ ਹੋਵੇ ਉਸ ਨੂੰ ਸਵੈ ਜੀਵਨੀ ਕਿਹਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਹੀ ਉਹ ਥਾਂ ਜਿੱਥੇ ਘੋੜੇ ਵੱਜਦੇ ਹੋਣ ਉਸ ਨੂੰ ਤਬੇਲਾ ਕਿਹਾ ਜਾਂਦਾ ਹੈ। ਉੱਚੇ ਤੇ ਸੁੱਚੇ ਆਚਰਣ ਵਾਲਾ, ਸਦਾਚਾਰੀ, ਆਪਣੀ ਮਨਮਰਜ਼ੀ ਕਰਨ ਵਾਲਾ ਆਪ ਹੁਦਰਾ, ਸਾਹਿਤ ਦੀ ਰਚਨਾ ਕਰਨ ਵਾਲੇ ਨੂੰ ਸਾਹਿਤਕਾਰ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਸੋਨੇ ਚਾਂਦੀ ਦੇ ਗਹਿਣਿਆਂ ਦਾ ਵਪਾਰ ਕਰਨ ਵਾਲੇ ਨੂੰ ਸ਼ਰਾਫ ਕਿਹਾ ਜਾਂਦਾ ਹੈ। ਇਹ ਸਾਰੇ ਤੁਹਾਨੂੰ ਯਾਦ ਰੱਖਣੇ ਪੈਣਗੇ, ਯਾਦ ਕਰਨੇ ਪੈਣਗੇ, ਤਾਂ ਹੀ ਤੁਸੀਂ ਪ੍ਰੀਖਿਆ ਦੇ ਵਿੱਚ ਇਹਨਾਂ ਦੇ ਨਾਲ ਰਿਲੇਟਡ ਕੋਈ ਵੀ ਤੁਹਾਨੂੰ ਪ੍ਰਸ਼ਨ ਆਉਂਦਾ ਉਹ ਤੁਸੀਂ ਹੱਲ ਕਰ ਸਕਦੇ ਹੋ। ਇਸ ਦੇ ਨਾਲ ਰਿਲੇਟਡ ਆਪਾਂ MCQs ਬਾਰੇ ਗੱਲ ਕਰ ਲੈਂਦੇ ਕਿ ਕਿਸ ਤਰੀਕੇ ਦਾ ਪੁੱਛਿਆ ਜਾ ਸਕਦਾ ਹੈ। ਮੈਂ ਕੋਈ ਵੀ ਪ੍ਰਸ਼ਨ ਤੁਹਾਨੂੰ ਆ ਸਕਦਾ ਕਿ ਜਿਵੇਂ ਮੀਂਹ ਦੀ ਘਾਟ ਹੋਣ ਵੇਲੇ ਉਸ ਮੌਸਮ ਲਈ ਜਾਂ ਫਿਰ ਉਸ ਵੇਲੇ ਲਈ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ ਜਾਂ ਕਿਹੜਾ ਇੱਕ ਸ਼ਬਦ ਵਰਤਿਆ ਜਾਂਦਾ ਹੈ। ਜਿਵੇਂ ਔੜ ਜਾਂ ਸੋਕਾ, ਬਰਸਾਤ, ਝੜੀ, ਬੱਦਲਵਾਈ। ਤਾਂ ਤੁਸੀਂ ਆਪਣੇ ਆਪ ਦਿਮਾਗ ਦੇ ਨਾਲ ਸੋਚ ਕੇ ਉਹਦੇ 'ਤੇ ਟਿਕ ਕਰਨਾ ਹੈ ਕਿ ਇਹਦੇ ਲਈ ਔੜ ਜਾਂ ਸੋਕਾ ਹੈ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ। ਜਿਵੇਂ ਕੋਈ ਵਾਕ ਵੀ ਤੁਹਾਨੂੰ ਆ ਸਕਦਾ ਹੈ ਕਿ ਉਸ ਵਾਕ ਦੇ ਪੂਰੇ ਵਾਕ ਨੂੰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵਰਤ ਕੇ ਜਿਹੜਾ ਸਹੀ ਵਾਕ ਹੈ ਉਸ ਦੀ ਤੁਸੀਂ ਚੋਣ ਕਰਨੀ ਹੈ। ਜਿਵੇਂ ਰਾਮ ਕਦੇ ਥੱਕਦਾ ਨਹੀਂ, ਇਸ ਵਾਕ ਨੂੰ ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ ਵਰਤ ਕੇ ਛੋਟਾ ਕਰਕੇ ਲਿਖਿਆ ਹੋਊਗਾ, ਤੁਸੀਂ ਚੁਣਨਾ ਹੈ ਕਿ ਕਿਹੜਾ ਸਹੀ ਵਾਕ ਹੈ। ਜਿਵੇਂ ਪੁੱਛਿਆ ਜਾ ਸਕਦਾ ਰਾਮ ਅਣਥੱਕ ਹੈ, ਰਾਮ ਮਿਹਨਤੀ ਹੈ, ਰਾਮ ਬਹੁਤ ਕੰਮ ਕਰਦਾ ਹੈ, ਜਾਂ ਕੋਈ ਵੀ ਹੋਰ ਵਾਕ ਬਣਾ ਕੇ। ਜਿਵੇਂ ਫਿਰ ਰਾਮ ਅਣਥੱਕ ਹੈ ਭਾਵ ਜਿਹੜਾ ਕਦੇ ਥੱਕਦਾ ਨਹੀਂ, ਉਹਦੇ ਲਈ ਆਪਾਂ ਵਰਤਦੇ ਹਾਂ ਅਣਥੱਕ। ਜਿਵੇਂ ਪਿਓ ਦਾਦੇ ਦੀ ਗੱਲ ਲਈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਿਹੜਾ ਵਰਤਿਆ ਜਾਂਦਾ ਹੈ ਤਾਂ ਪਿਤਾ ਪੁਰਖੀ ਗੱਲ ਹੈ ਜਿਹੜਾ ਉਹ ਸ਼ਬਦ ਵਰਤਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵਿਰੋਧਾਰਥਕ ਸ਼ਬਦ ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੈ ਜਿਹੜਾ ਉਹਨਾਂ ਦੇ ਵਿੱਚੋਂ ਆਉਣ ਵਾਲੇ ਪ੍ਰਸ਼ਨ ਹੈ ਜਿਹੜੇ ਉਹ ਇਸ ਤਰੀਕੇ ਦੇ ਨਾਲ ਹੱਲ ਕਰਨੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੇ ਪੰਜਾਬੀ ਦੇ ਪਾਰਟ ਦੇ ਨਾਲ ਰਿਲੇਟਡ ਜਿਹੜੇ MCQs ਨੇ ਉਹ ਵੱਧ ਤੋਂ ਵੱਧ MCQs ਬਣਾ ਕੇ ਇੱਕ ਵੀਡੀਓ ਜਿਹੜੀ ਉਹਦੇ ਲਈ ਤੁਹਾਡੇ ਲਈ ਲੈ ਕੇ ਆਈਏ ਤਾਂ ਕਿ ਤੁਹਾਨੂੰ ਆਈਡੀਆ ਹੋ ਸਕੇ ਕਿ ਕਿਸ ਤਰੀਕੇ ਦੇ ਪ੍ਰਸ਼ਨ ਹੈ ਜਿਹੜੇ ਉਹ ਤੁਹਾਨੂੰ ਪੁੱਛੇ ਜਾ ਸਕਦੇ ਅਤੇ ਉਸੇ ਤਰੀਕੇ ਦੇ ਨਾਲ ਤੁਸੀਂ ਪੰਜਾਬੀ ਵਾਲੇ ਪਾਰਟ ਦੀ ਤਿਆਰੀ ਕਰ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।